ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਅਜੀਤ ਸਿੰਘ ਜੀ ਚਮਕੌਰ ਦੀ ਗੜੀ ਦੇ ਵਿੱਚੋਂ ਬਾਹਰ ਆ ਕੇ ਕਿਵੇਂ ਬਿਜਲੀ ਤਰ੍ਹਾਂ ਪੈਰੀਆਂ ਦੇ ਉੱਤੇ ਵੱਧਦੇ ਆ, ਇਸ ਚੀਜ਼ ਦਾ ਵਰਣਨ ਇਉਂ ਬਿਆਨ ਕੀਤਾ ਜਾਂਦਾ ਹੈ ਜੀ। ਗਰਜਿਆ ਸਿੰਘ ਜੀਤ ਵਿੱਚ ਗੜੀ ਦੇ ਬਾਪੂ ਅੱਗੇ ਅਰਜ ਗੁਜ਼ਾਰ, ਹੁਣ ਪਾਓ ਪਾਤਸ਼ਾਹ ਜੰਗ ਦਾ ਮੇਰੇ ਮੋਢਿਆਂ ਉੱਤੇ ਭਾਰ। ਮੈਨੂੰ ਰਣ ਭੂਮੀ ਪਈ ਡੀਕਦੀ, ਮੈਨੂੰ ਰਣ ਭੂਮੀ ਪਈ ਡੀਕਦੀ, ਉਹ ਰਹੀ ਆਵਾਜ਼ਾਂ ਮਾਰ। ਮੈਂ ਜਾਣਾ ਵਿੱਚ ਮੈਦਾਨ ਦੇ, ਮੇਰੀ ਕਾਲੀ ਪਈ ਤਲਵਾਰ। ਮੈਂ ਕਰਾਮਾਤ ਨੀ ਜਾਣਦਾ, ਜਾਣਾ ਕਰਤਵ ਬੇਸ਼ੁਮਾਰ। ਤੁਸੀਂ ਦਿੱਤੀ ਸ਼ਸਤਰ ਵਿਦਿਆ, ਲੋ ਪਰਖ ਮੇਰੇ ਹਥਿਆਰ। ਕਦੇ ਸਿਦਕੋ ਮੂਲ ਨੀ ਹਾਰਦਾ, ਕਦੇ ਸਿਦਕੋ ਮੂਲ ਨੀ ਹਾਰਦਾ, ਤੇਰੀ ਰਹਿਮਤ ਤੇ ਇਤਬਾਰ। ਵੱਡੇ ਵੀਰੇ ਪੌਣ ਸ਼ਹਾਦਤਾਂ ਤੱਕ ਮੈਨੂੰ ਚੜੇ ਖੁਮਾਰ। ਖੁਸ਼ ਹੋਇਆ ਕਲਗੀ ਵਾਲੜਾ, ਖੁਸ਼ ਹੋਇਆ ਕਲਗੀ ਬਾਲੜਾ, ਤੱਕ ਬੁੱਧ ਦਾ ਸਿੱਖੀ ਪਿਆਰ। ਉਹਨੂੰ ਸ਼ਸਤਰਾਂ ਨਾਲ ਸਜਾਵਦਾ, ਕਰੇ ਯੁੱਧ ਕਰਨ ਲਈ ਤਿਆਰ। ਸਿੰਘ ਤੁਰਿਆ ਲੈ ਕੇ ਥਾਪੜਾ, ਸਿੰਘ ਤੁਰਿਆ ਲੈ ਕੇ ਥਾਪੜਾ, ਕੰਬੇ ਧਰਤੀ ਸੁਣ ਲਲਕਾਰ। ਜਦੋਂ ਵੜਿਆ ਵਿੱਚ ਕਮਸਾਨ ਦੇ, ਬਣ ਬਿਜਲੀ ਕਰਦਾ ਵਾਰ। ਉਹਨੇ ਚੜ ਚੜ ਤੇ ਗਾਂ, ਉਹਨੇ ਚੜ ਚੜ ਤੇ ਗਾਂ ਮਾਰੀਆਂ, ਕੀਤੀ ਤੀਰਾਂ ਦੀ ਬੁਛਾਰ। ਉੱਥੇ ਅੰਬਰੀ ਚੜੀਆਂ ਲਾਲੀਆਂ, ਉਹਨੇ ਵੈਰੀ ਦਿੱਤੇ ਪਾੜ। ਪਾਗੇ ਵੈਰੀ ਦਲ ਵਿੱਚ ਭਾਜਣਾ, ਜੀਤ ਵਿਆਹ ਗਿਆ ਮੌਤ ਮੁਟਿਆਰ। ਉਹ ਵੇਖ ਸ਼ਹੀਦੀ ਵੀਰ ਦੀ, ਮੰਗੇ ਆਗਿਆ ਸ਼ੇਰ ਜੁਝਾਰ। ਮੰਗੇ ਆਗਿਆ ਸ਼ੇਰ ਜੁਝਾਰ, ਮੰਗੇ ਆਗਿਆ ਸ਼ੇਰ ਜੁਝਾਰ।